अच्छा भाई साहब एक बड़ा अहम सवाल है कि अक्सर लोग कहते हैं कि नीली की जी मझ है यदि कदर जी है लोहरिया ने करवाई है जी जी ये किन्नी सच्चाई है जी ये तो कोई झूठ भी नहीं है ठीक है जी शीर हीरो नौचल भाई का आशक होया तो उस तो बाद होर हजारा ने हम कि ना दसीए है नहीं उस तो थले असी उत्ते ही मने वाल नंबर हां जी मौजूद ने या पहले हुई ने जिहड़ियां बड़ियां पसंद ने बड़ियां याद ने केड़ी केड़ी कोई जरा नाम दसो फोनां दे मूर्ति दी मशहूरी दी की वजह है ओ लंगड़ियां कोई जी मूर्ति लंगड़ियां कोले कोई दुध शुद्ध हुंदा कोई नसल कोई अगे पिछे जी जी साडा नसीर जेड़ा साहब ने इन्हें दित्ती लंगड़ियां को अच्छा अच्छा तुसी रहे अच्छा अच्छा कुछ ना साडे सादे मोहतरम दे नाल ना बंदे बैस रहे सन मूर्ति कट जाए ना अड्डिया च या किसी डांगरी दे घर आण के या किधरे भी ते 5000 रुपए दा गल च हार पावांगे जी जी जोटा फिर इसलिए माल ब्लड लाइन है ठीक हो गया अच्छा बाबिलू तुहाड़े कोल सवाल है कि जिहड़ी मज तुहाड़े कोल सूज आंदी है सूण तो कितने दिन बाद तुसीं उहनूं वड्डा शुरू करदे हो ते मज किस टाइम तो बाद जिहड़ा ना सही दुध ते आ जांदी है अपने ते भाजी 5-6 दिन बाद असी वंडा शुरू करने मैं दा ते तकरीबन कोई 10-12 दिन बाद मैं अपने मकाम ते आ जांदी अच्छा एक और सवाल तुहाडे नाल कि अक्सर लोग कहंदे ने कि मज मैला ना सुटे ते दुध नहीं अच्छा करदी कोई तुहाडे को इस तरह दे मसाइल आंदे ने की कहंदे हो कि मज दुध चंगा कर जांदी हां जी हां जी भाजी इह गल हकीकत हैगी है कि जिन्ना तक मैं अंदरों साफ नहीं ना हुंदी उहनां तक अपने मकाम ते नहीं आउंदी ठीक है तुहाडे कोल सब ना पीक मज ने कितना दुध कीता है इह भाजी अल्लाह पाक दी जात ने दर्जा दर्जा मकाम दिते ने जिस तरह छोटा बंदा वड्डे काम कर जांदा ता वड्डा बंदा छोटे काम करदा है इस तरह अल्लाह पाक ने इन्हां नूं भी मुख्तलिफ मकाम दिते ने कि छोटियां मई वड्डे काम करदियां ने ते वड्डियां मई छोटे काम करदियां ने अगर तुसीं किसे मज इक दा अपने कोल कंडे दे दुद्ध चाड़े होए ते सभ नाल ज्यादा कितना होया भाजी मैं अपनी ग्वाल दे विच ना कोई बोस्टन ते ना कोई मिर्च मसाला दे के अच्छिया मई कोलो माशाला 25-26, 26-27 किलो दुध मैं अपने माल दे विच चोया वे मई फिर के मतलब माल दे विच मतलब ना कोई एक्स्ट्रा वंडा ना कोई एक्स्ट्रा वंडा ते ना कोई बोस्टन ते बोस्टन नूं ते मैं गुनाह समझदा जे भाजी कबीरा गुनाह जिहनूं कहिंदे ने अच्छा अच्छा कोई बंदा अज तक दिन तक साबित कर देवे कि मैं बोस्टन इस्तेमाल कीता है ते मैं उहनूं मुंह मंगिया नाम देवांगा जबरदस्त मतलब है कि अच्छा जानवर नस्ली जानवर हां जी 26-27 लीटर दूध दे सकदा अल्लाह दे हुक्म नाल भाजी अल्लाह दे हुक्म नाल को दर्जना मई दर्जना ए नहीं कोई 2-4-10 दर्जना मई मैं 26-27 किलो दूध मई थलो चुनना वा अच्छा अच्छा दसया जे कि एक एक जानवर पीक दे उत्ते किन्ने महीने दूध दिंदा मतलब जिस तरह है कि कुछ जानवर 20 दिन बाद कुछ महीने बाद उन्ने नहीं भाजी ए एवें गलत गल्लां ने डेढ़ महीने बाद दूध ते आंदा है ते पिछले दिन एक फैसलाबाद दा साडा भरा सी ਉਹ ਲੀਲੀ ਦੀ ਮੈਂ ਉਹਨੂੰ ਬੜਾ ਬੁਰਾ ਭਲਾ ਕਹਿ ਦਿਆ ਸੀ ਤੇ ਮੈਂ ਉਹਨੂੰ ਕਹਿੰਦਾ ਆਪਣੇ ਦਿਲ 'ਚ ਕਿਹਾ ਕਿ ਮੈਂ ਕਿਹਾ ਅੱਲਾ ਦੇ ਬੰਦਾ ਕਿੱਡਾ ਗਲਤ ਕੰਮ ਕਰਨਾ ਪਿਆ ਮੈਂ ਤੈਨੂੰ ਅੱਲਾ ਪਾਕ ਨੇ
ਐਡਾ ਮਕਾਮ ਦਿੱਤਾ ਹੈ ਤਾਂ ਤੂੰ ਨੀਲੀ ਦੇ ਨਾਲ ਤੁਹੀਨ ਨਾ ਕਰ ਯਾਰ, ਤੇਰੀ ਮਿਹਰਬਾਨੀ। ਜਿਹੜੀ ਮੱਝ ਨੀਲੀ ਦੀ ਜਿਹੜੀ ਹੈ ਉਹ ਅਗਰ ਸੂਣ ਤੋਂ 20 ਦਿਨ ਬਾਅਦ 20 ਲੀਟਰ ਦੁੱਧ ਕਰ ਜਾਂਦੀ ਹੈ ਤੇ ਉਹ 20 ਲੀਟਰ ਦੁੱਧ ਨੂੰ ਕਿੰਨੇ ਦਿਨ ਤੱਕ ਚੁੱਕ ਕੇ ਚੱਲਦੀ ਹੈ? 6 ਮਹੀਨੇ, 5 ਮਹੀਨੇ, 4 ਮਹੀਨੇ? ਭਾਜੀ ਅੱਲਾਹ ਪਾਕ ਦੇ ਹੁਕਮ ਦੇ ਨਾਲ 4-5 ਮਹੀਨੇ ਮੈਂ 20 ਲੀਟਰ ਦੁੱਧ ਇਨਸ਼ਾਅੱਲਾ ਕ੍ਰਾਸ ਕਰਦੀ ਹੈ। ਠੀਕ ਹੈ, ਹਾਂਜੀ, ਮੈਂ ਨਵੇਂ ਦੁੱਧ ਕਰਾਈਏ ਤੇ ਨਾ ਮੈਂ ਕਦੀ ਇੰਨੀ ਗੌਰ ਕੀਤੀ ਹੈ ਕਿਹੜੀ ਹੋ ਗਈ ਤੇ ਕਿਹੜੀ ਨਹੀਂ ਹੋਈ। ਤੇ ਗਵਾਲ ਦੇ ਵਿੱਚ ਅੱਲਾਹ ਪਾਕ ਦੀ ਜ਼ਾਤ ਨੇ ਨਿਜ਼ਾਮ ਚਲਾਇਆ, ਬਸ ਚੱਲਦਾ ਪਿਆ। ਅੱਛਾ, ਤੁਹਾਡੇ ਫਾਰਮ ਤੋਂ ਜਿਹੜੀ ਝੋਟੀਆਂ ਨੇ, ਹਾਂਜੀ, ਤੇ ਕਿੰਨੇ ਕਰਸੇ ਦੀ ਝੋਟੀ ਜਿਹੜੀ ਇਹ ਕ੍ਰਾਸ ਹੋ ਕੇ ਬੱਚਾ ਦੇ ਜਾਂਦੀ? ਭਾਜੀ ਇਹ 3-3 ਸਾਲ ਲੱਗ ਜਾਂਦੇ ਨੇ। ਅੱਛਾ, ਹਾਂਜੀ। ਅੱਛਾ, ਇਹਦੇ 'ਚ ਇੱਕ ਹੋਰ ਸਵਾਲ ਹੈ ਕਿ ਜਿਹੜੀਆਂ ਮੱਝਾਂ ਤੁਹਾਡੀਆਂ ਕੱਟੀਆਂ ਦਿੰਦੀਆਂ ਨੇ ਤੁਹਾਡੇ ਆਪਣੇ ਘਰ ਦੇ ਸੱਡੇ ਤੋਂ, ਆਇਆ ਕਿ ਮਾਂ ਦੇ ਬਰਾਬਰ ਦੁੱਧ ਕਰਦੀਆਂ ਨੇ ਜਾਂ ਪਿੱਛੇ ਰਹਿੰਦੀਆਂ ਨੇ? ਭਾਜੀ ਅੱਲਾਹ ਪਾਕ ਦੇ ਹੁਕਮ ਦੇ ਨਾਲ ਉਹ ਆਪਣੀਆਂ ਮਾਵਾਂ ਨੂੰ ਵੀ ਕ੍ਰਾਸ ਕਰਦੀਆਂ ਨੇ। ਕਈ ਮਹੀਨੇ ਦੇ ਬੱਚੇ ਆਪਣੀ ਮਾਵਾਂ ਨੂੰ ਵੀ ਕ੍ਰਾਸ ਕਰਦੇ ਨੇ। ਤੇ ਇੱਕ ਹੋਰ ਸਵਾਲ ਹੈ ਕਿ ਤੁਸੀਂ ਇਹ ਦੱਸੋ ਕਿ ਜਿਹੜਾ ਮੱਝ ਸੱਡਾ ਕ੍ਰਾਸ ਕਰਦਾ ਹੈ, ਸੱਡਾ ਮਤਲਬ ਇਹ ਕਿੰਨੇ ਪਰਸੈਂਟ ਸੱਡਾ ਬੱਚਾ ਆਪਣੇ ਤੇ ਖੜਦਾ ਹੈ ਤੇ ਮਾਂ ਤੇ ਕਿੰਨੇ ਪਰਸੈਂਟ ਜਾਂਦਾ? ਮੇਰੇ ਖਿਆਲ ਦੇ ਨਾਲ ਤੇ ਭਾਜੀ ਕੋਈ 60% ਮਾਂ ਤੇ ਜਾਂਦਾ ਤੇ 40% ਆਪਣੇ ਪਿਓ ਤੇ ਜਾਂਦਾ, ਬਾਪ ਤੇ ਜਾਂਦਾ। ਹਾਂਜੀ, ਠੀਕ ਹੈ। ਸੱਡੇ ਦੀ ਸਿਲੈਕਸ਼ਨ ਵਾਸਤੇ ਕਿਹੜੀਆਂ ਚੀਜ਼ਾਂ ਸਭ ਨਾਲ ਜ਼ਿਆਦਾ ਜ਼ਰੂਰੀ ਨੇ ਉਹਦੇ ਬਾਰੇ ਥੋੜਾ ਗਾਈਡ ਕਰ ਦਿਓ? ਸੱਡਾ ਚੰਗੀ ਮਹਿਰ ਦਾ ਪੁੱਤਰ ਹੋਵੇ ਭਾਜੀ, ਬਸ ਫਿਰ ਵੀ ਆਪਣੇ ਤੇ ਲਜਾਦਾ ਉਹਦਾ ਬੱਚਾ, ਉਹਦੇ ਤੇ ਜਾਏਗਾ ਉਹਦੀ ਮਾਂ ਤੇ ਵੀ, ਉਹ ਆਪਣੀ ਕੇਅਰ ਕਰੀ। ਹਾਂਜੀ, ਉਹ ਕੇਅਰ ਕਰੀ ਜਾਂਦਾ। ਮੱਝ ਨੂੰ ਨਵੇਂ ਦੁੱਧ ਕਰਵਾਉਣ ਵਾਸਤੇ ਉਹਦੇ 'ਚ ਇਹਦੀ ਖਸੂਸੀ ਜ਼ਿਆਦਾ ਹੋਣੀ ਚਾਹੀਦੀ ਹੈ। ਮੱਝ ਕਰਦਾ ਮੱਝ ਨੂੰ ਸਾੜੇ ਨਾ, ਮੱਝ ਕੋਈ ਪਾ ਵਧੇ ਨਾ ਤੇ ਉਹਨਾਂ ਦੁੱਧ ਕਰਦੀ ਰਹੇ। ਘਟਾ ਜਾਂਦਾ, ਕਈ ਸੰਡੇ ਐਸੇ ਭੋਰੇ ਹੁੰਦੇ ਨੇ ਜਿਹੜੇ ਟੱਪਦੇ ਨੇ ਨਾ ਮੱਝ ਤੇ, ਉਹ ਘਟਾਈ ਜਾਂਦੇ ਨੇ। ਕਈ ਐਸੇ ਭੋਰੇ ਹੁੰਦੇ ਨੇ ਮੱਝ ਤੇ ਟੱਪਦੇ ਮੱਝ ਸਾੜੂ ਮਾਰ ਜਾਂਦੀ ਹੈ। ਹਾਂਜੀ, ਤੇ ਕਈ ਐਸੇ ਹੁੰਦੇ ਨੇ ਜਿਨ੍ਹਾਂ ਦੀਆਂ ਮੱਝਾਂ ਹੋਈਆਂ ਨਾ, ਦੁੱਧ ਨੱਠਦੀਆਂ ਹੀ ਨਹੀਂ। ਹਾਂਜੀ, ਸੰਡਿਆਂ ਤੇ ਡਿਪੈਂਡ। ਸਾਡੇ ਅਸੀਂ ਐਡੀ ਬਰੀਕੀ ਚ ਕਦੀ ਨੀ ਗਏ ਜਿਹੜੀ ਮੱਝ ਹੋਵੇ ਨਾ ਦੂਸਰਾ ਜਿਹੜਾ ਨਾ, ਦੂਸਰਾ ਉਸ ਤੋਂ ਬਾਅਦ ਉਹਦਾ ਸੁਣਦਿਆਂ ਤੀਕਰ ਉਹਦਾ ਤਜਰਬਾ ਲਿਖਾ ਹੈ ਵੀ ਆ ਮੱਝ ਛੇਤੀ ਨੱਠਦੀ ਹੈ ਜਾਂ ਕੀ ਕਰਦੀ ਜਾਂ ਕੀ ਨਹੀਂ। ਜਿਹੜੇ ਮੱਝ ਸੁਣਦੀ ਹੈ ਨਾ, ਉਹਦਾ ਪੂਰਾ ਰਿਜ਼ਲਟ ਸਾਡੇ ਕੋਲ ਆ ਜਾਂਦਾ। ਸੱਡੇ ਵਾਸਤੇ ਮੱਝ ਦੀਆਂ ਆਦਤਾਂ ਅੱਛੀਆਂ ਹੋਣੀਆਂ ਸਿਰਫ ਜ਼ਰੂਰੀ ਹੈ, ਦੁੱਧ ਅੱਛਾ ਹੋਣਾ ਜ਼ਰੂਰੀ ਹੈ। ਸਾਡੇ ਲੋਕ ਕੁਛ ਵੀ ਗੱਲਾਂ ਕਰਦੇ ਨੇ ਕਿ ਮੱਝ ਸਿੰਘ ਨਾ ਵਧਾਵੇ, ਮੱਝ ਕੱਛ ਨਾ ਵਧਾਵੇ, ਮੱਝ ਥਨ ਨਾ ਵਧਾਵੇ, ਮੱਝ ਬਾਰ ਬਾਰ ਛਿੱਡੀਆਂ ਨਾ ਥਨਾਂ 'ਚ ਲੈ ਕੇ ਆਵੇ। ਇਹ ਸਾਰੀਆਂ ਸੱਡੇ ਸੱਡਾ ਰੱਖਣ ਵਾਸਤੇ ਚੀਜ਼ਾਂ ਉਹਦੀਆਂ ਮਾਂ 'ਚ ਦੇਖਣੀਆਂ ਜ਼ਰੂਰੀ ਨੇ ਜਾਂ ਦੇਖੋ ਜੀ ਵੀ ਸੱਡਾ ਰੱਖਿਆ ਜਿਹੜਾ ਸਿਰ ਤੇ ਮੱਖੀ ਹੈ ਨਾ ਤੇ ਥਨ ਨੇ ਵਧਾਣੇ, ਉਹ ਇਹਨਾਂ ਤੇ ਡਿਪੈਂਡ ਨੇ। ਜਿਹੜੀਆਂ ਛਿੱਡੀਆਂ ਆਣੀਆਂ ਜਿਹੜੀਆਂ ਨਾ, ਉਹ ਬਾਦੀ ਬੂਦੀ ਦੇ ਨਾਲ ਅਕਸਰ ਆ ਜਾਂਦੀਆਂ, ਨਾ ਕਦੀ ਮਸਾਲਾ ਦਿੱਤਾ ਜਾਵੇ। ਕਈ ਮੱਝਾਂ ਬਾਦ ਬਹੁਤ ਮਨਾਉਣ ਲੱਗ ਪੈਂਦੀਆਂ ਨੇ, ਕਈ ਮਕੂਈ ਜੀ ਪਾਈਦੀ ਹੈ ਤੇ ਸਾੜੂ ਕਰਦਾ ਮੱਝਾਂ ਤੇ ਡਿਪੈਂਡ। ਕਈ ਮੱਝਾਂ ਐਸੀ ਨਸਲੀ ਹੁੰਦੀਆਂ ਨੇ ਜਿਹੜੀਆਂ ਨਾ ਸਾੜੂ ਦੇ ਵਿੱਚ ਉਹਨਾਂ ਨੂੰ ਕਸਰ ਹੁੰਦੀ ਹੈ ਵੀ ਸਾਲ ਬਾਅਦ, 6 ਮਹੀਨੇ ਬਾਅਦ, 2 ਮਹੀਨੇ ਬਾਅਦ, 4 ਮਹੀਨੇ ਬਾਅਦ, ਉਹ ਕਈ ਐਸੀਆਂ ਭੋਰੀਆਂ ਹੁੰਦੀਆਂ ਉਹ ਸਾੜੂ ਮਾਰਦੀਆਂ ਨੇ। ਠੀਕ ਹੈ ਜੀ।